फरमाया साहब दया फिर मदान करो यह मेरा कर्म है। सतगुरु ने फड़िया गुर तो लगे भाई दयाराम मंदिर कहते दयाराम तू बनेगा सवा सवा लाख बैठी तेरे के लिए भुजा करेगा। नहीं पातशाह मैं जग नहीं कर सकता तुझे की समझा दे अमृत छके हो हम तो चीर के आ गए अब तकदीर चुक जाएगी मेरे तीर से आगे देखो एक गल याद रखो कोई हिंदू लखारी कोई मुसलमान लखारी जे गल लिखता तो गल कोई होर होंगी गल कि लिखी एक मुसलमान लिखारी हकीम अल्लाह यार खान जोगी ने कहता गुरगोबिंद सिंह सच्चे पातशाह ने मिट्टी चक्की मत्थे ना लाई ते की कहते की क्या जिस गिनते में हम कहते थे आना ये वही है जिस गिनते में हम कहते थे आना ये वही है जिस जात के बच्चों को पिटाना ये वही है मट्टी भी कह रही है टकाना ये वही है। ਸ਼ਾਮ ਪਈ ਸਤਿਗੁਰ ਜੀ ਨੇ ਉਸ ਵੇਲੇ ਸਤਿਗੁਰ ਜੀ ਨਾਲ 49 ਸਿੰਘ ਦੋ ਸਾਹਿਬਿਆਂ ਦੇ 41 ਤੇ 42 ਗੁਰੂ ਸਾਹਿਬਾਂ ਸਤਿਗੁਰ ਦੇ ਸਾਰਿਆਂ ਨੂੰ ਬੁਲਾ ਲਿਆ ਕਹਿੰਦਾ ਮੇਰੇ ਵੀਰ ਬਹਾਦਰ ਯੋਧਿਓ ਕੱਲ ਸਿੱਖੀ ਦਾ ਇਤਿਹਾਸ ਆਇਆ ਸੀ ਜਾ ਸਿੱਖੀ ਸਦਾ ਵਾਸਤੇ ਖਤਮ ਹੋ ਜਾਏਗੀ ਤੇ ਜਾ ਗੁਰੂ ਧਾਰੇ ਵਾਸਤੇ ਚਮਕਦੀ ਰਹੇਗੀ। ਭਾਈ ਦਇਆ ਸਿੰਘ ਤੇ ਸਾਰੇ ਸਿੰਘ ਗੱਲ ਪਤਾ ਕਰ ਕਰਕੇ ਸਤਿਗੁਰ ਸਿੰਘ ਸੀਸ ਨਵਾ ਕੇ ਕਹਿਣ ਲੱਗੇ ਲਵੋ ਲੱਖ ਵਾਲੀ ਕਿੰਨੀ ਜਹਾਨ ਦਾਤਾ ਕੀ ਕਹਿੰਦਾ ਸਵੇਰੇ ਇਮਤਿਹਾਨ ਆ ਸਿੰਘ ਸੀਸ ਨਵਾ ਕੇ ਕਹਿਣ ਲੱਗੇ ਲਵੋ ਲੱਖ ਵਾਲੀ ਕਿੰਨੀ ਜਹਾਨ ਦਾਤਾ ਅਸੀਂ ਪਹਿਲੋ ਖਾ ਕੇ ਸੀਸ ਭੇਟਾ ਕੀਤਾ ਖੰਡੇ ਦਾ ਅੰਮ੍ਰਿਤ ਹੈ ਪਾਨ ਦਾਤਾ ਉਹ ਜਿਹੜਾ ਮੌਤ ਵਿੱਚੋਂ ਜ਼ਿੰਦਗੀ ਸਹੀ ਹੋਵੇ ਫਿਰ ਕਦੋਂ ਕਰਦੇ ਪਿਆਰੀ ਉਹ ਜਾਣ ਦਾਤਾ ਨਵੇਂ ਪਾਤਸ਼ਾਹ ਦਾ ਸਾਚਾ ਯਾਦ ਕਰਕੇ ਲੈ ਆਵਾਂਗੇ ਇੱਕ ਪ੍ਰਫਾਨ ਦਾ ਸ਼ਾਮ ਕਰੀ ਗੁਰੂ ਸਾਹਿਬ ਨੇ ਜਿਹੜਾ ਨੁਕਾ ਕਈ ਦਿਨ ਦਾ ਮੇਰਾ ਕਾਮ ਤੁਸੀਂ ਆਰਾਮ ਕਰੋ ਕੋਈ ਕਪੜਾ ਨਹੀਂ ਸੀ ਕੋਈ ਦਿੱਕਤ ਨਹੀਂ ਸੀ ਅੱਲਾਹ ਯਾਦ ਕਰ ਲੋ ਜਮੀ ਦੇਖਾ ਕੁਝ ਦੇਰ ਟਕੇ ਖਾਕ ਕੇ ਦੀ ਕੋਸ਼ ਪੁਛਾ ਕੇ
पहरा देने लगे कोई तलवार उठा के दो मिनट पीछे बाद मुझे खेमे में जाके गुर्जा अपने खेमे कले की कर दिया। देखा तो पाना बैठे हैं गर्दन को चटा के गर्दन कल वास्ते चुकाई उसका साल उतना करना कर देती वाहे गुरु वाहे गुरु वाहे गुरु है मुंह से निकलता। जब डेढ़ घंटी रात गुजरी जितने गुजारी डेढ़ घंटी रात बीत गई गुरु साहब की गल्ला करते आकार रुकना खेमे से निकले आए सरकार हवा में सुनियो ਦੇਖਿਆ ਕਈ ਸਿੰਘਾਂ ਦੇ ਦਰਵਾਜ਼ੇ ਉੱਤਰ ਗਏ ਆ ਕਿਹਾ ਕਿ ਇਸ ਨੂੰ ਦੇਖ ਕੇ ਚਾਲ ਨਹੀਂ ਕੀਤੇ ਤਕੀ ਮੰਦਾ ਯਾਰ ਖਾਂ ਯੋਗੀ ਲੱਗਦਾ ਜਦੋਂ ਗੁਰੂ ਸਾਹਿਬ ਆਏ ਨਾ ਚੂਮਾ ਕਦੀ ਹਲਕੂਮ ਤਾਹਨ ਚੂਮ ਨੇ ਬੱਜੇ ਹਲਕੂਮ ਕਹਿੰਦੇ ਕਰਨ ਹਲਕ ਕਹਿੰਦੇ ਇੱਕ ਤਰ੍ਹਾਂ ਬਹੁਤੇ ਹੁੰਦੇ ਹਲਕੂਮ ਦਾਨ ਕਹਿੰਦੇ ਮੱਥੇ ਨੂੰ ਗੁਰੂ ਸਾਹਿਬ ਨੇ ਸਿੰਘਾਂ ਦੇ ਗਲੇ ਚੁੰਮੇ ਮੱਥੇ ਚੁੰਮੇ ਲੱਗਦਾ ਗੁਰੂ ਜੀ ਜਦ ਪੈਂਤੀ ਆਏ ਪੈਰ ਵਾਲੇ ਪਾਸੇ ਆਏ ਤੋ ਸਿੰਘਾਂ ਕੋ ਚਰਨ ਚੂਮਣੇ ਬੈਠੇ ਉਹ ਦੱਸੋ ਮੈਨੂੰ ਦੁਨੀਆਂ ਦੇ ਇਤਿਹਾਸ ਕੋਈ ਹੈ ਗੁਰੂ ਜਿਹਨੇ ਆਪਣੇ ਚੇਲਿਆਂ ਦੇ ਚਰਨ ਚੁੰਮੇ ਹੋ ਆ ਚੇਲਿਆਂ ਦੇ ਚੁੰਮਦੇ ਆਪਣੇ ਕਿਤੇ ਜਿਹਦਾ ਕਿਤੇ ਬਦਲਾ ਪਖੰਡੀ ਸਾਹਿਬ ਚੇਲਿਆਂ ਦੇ ਚਰਨ ਚੁੰਮਣ ਵਾਲਾ ਕੱਲਾ ਗੁਰੂ ਸਿੰਘ ਹੈ ਸਵੇਰੇ ਚੜ ਚੜਿਆ ਚੰਦੋ ਦੀ ਜੰਗ ਇੱਕ ਬਾਹਰ ਸਾਡੇ ਜੱਗ ਸੀ ਪਹਿਲਾ ਜੱਥਾ ਅੱਜ ਪਿਆਰਿਆਂ ਕੋ ਭਾਈ ਸਾਹਿਬ ਜੰਗ ਦੇ ਬਾਈ ਗਿਆ ਦੂਜਾ ਜਿਹੜਾ ਤਿਆਰੀ ਕਰਨ ਲੱਗਾ ਜਾਂ ਸਾਹਿਬ ਲਗਾ ਜੀ ਸਿੰਘ ਆ ਸੰਗਤ ਦੀ ਸਾਡੇ ਵਿੱਚ ਬੜੀ ਵੱਡੀ ਕਮੀ ਆ ਅਸੀਂ ਲੋਕਾਂ ਦੀਆਂ ਸਿਫਤਾਂ ਕਰਦੇ ਹਾਂ ਉਹ ਬੜਾ ਯੋਧਾ ਸੀ ਉਹ ਬੜਾ ਮਹਾਨ ਪ੍ਰਤਾਪੀ ਸੀ ਸਾਹਿਬ ਲਗਾ ਜੀ ਸਿੰਘ ਤੋਂ ਗੱਲ ਕਰਦਾ ਜਦੋਂ ਸਾਹਿਬ ਲਗਾ ਗੁਰੂ ਸਾਹਿਬ ਨੇ ਤੇ ਤੋੜ ਦੀ ਜਾਣ ਰਹੇ ਆ ਲੋਕਾਂ ਦੇ ਕੋਲ ਲੰਘ ਰਹੇ ਤਕਰੀਬਨ 35,000 ਮੁਗਲਾਂ ਦੇ ਕਿਤੇ ਨਹੀਂ ਘੇਰਾ ਮਾਰਿਆ ਕਹਿੰਦੇ ਉਹ ਜ਼ਿਆਦਾ ਜਵੇਂ ਸਿੰਘ ਫੜ ਲਓ ਸਾਹਿਬ ਜੱਟਾ ਜੀ ਸਿੰਘ ਨੇ ਕੱਟੀ ਚੰਦੀ ਮਿਆਂ ਚ ਧੂ ਕੇ ਕਹਿੰਦਾ ਜੁੱਟੇ ਕੇ ਜੀ ਮੇਰੇ ਹੁੰਦੇ ਨੇ ਬਾਪ ਦੇ ਲੱਗ ਜਾਂਦਾ ਨਹੀਂ ਸਭ ਤੇ ਨਸੇ ਸਾਹਿਬ ਦਾ ਜੀ ਸਿੰਘ ਭਾਈ ਬਜਕਰ ਸਿੰਘ ਭਾਈ ਕੁਲੇ ਸਿੰਘ ਨੇ 35,000 ਨੂੰ ਰੋਕਿਆ 35,000 ਉਹਦੇ ਭਾਈ ਬਜਕਰ ਸਿੰਘ ਨੂੰ ਗੰਭੀਰ ਜ਼ਖਮੀ ਹੋਏ ਜਿਹੜੇ ਬਾਅਦ ਚ ਕੋਟਲਾ ਨੇ ਹਮਲੇ ਕੀਤੇ ਜਾ ਕੇ ਸ਼ਹੀਦ ਹੋਏ ਭਾਈ ਸਾਹਿਬ ਭਾਈ ਕੁਲੇ ਸਿੰਘ ਜੀ ਨੂੰ ਉੱਥੇ ਸ਼ਹੀਦ ਹੋਏ ਇਸ ਪਰਿਵਾਰ ਦੀਆਂ ਵੀ ਬੜੀਆਂ ਕੁਰਬਾਨੀਆਂ ਭਾਈ ਨਗਾਈਆ ਸਿੰਘ ਜਿਨ੍ਹਾਂ ਨੇ ਘੋੜਾ ਪਿੰਡ ਦੀ ਤਾਲ ਵਿੱਚ ਕੀਤੇ ਭਰਾ ਸੀ ਭਾਈ ਸਾਹਿਬ ਭਾਈ ਮਰੀ ਸਿੰਘ ਦਾ ਸਭ ਤੋਂ ਵੱਡੇ ਭਰਾ ਸੀ ਅੱਜ ਚਮਕੌਰ ਦਾ ਜੰਗ ਜਦੋਂ ਸ਼ੁਰੂ ਹੋਇਆ ਪਹਿਲਾਂ ਜਿਹੜਾ ਚੀਜ਼ੀ ਪਾ ਗਿਆ ਅਜੀਤ ਸਿੰਘ ਹੈ ਸਤਗੁਰ ਕਿਰਪਾ ਕਰੋ ਹੁਣ ਮੈਨੂੰ ਮਤਾਂਦੇ ਜੰਗ ਦੀ ਜਾਣ ਦੀ ਇਜਾਜ਼ਤ ਦਿਓ ਪ੍ਰਿੰਸੀਪਲ ਸੁਖਵੀਰ ਸਿੰਘ ਨੇ ਕਿਹਾ ਸੋ ਸਵਾਲ ਚ ਸੋ ਸਵਾਲ ਚ ਰਹਿੰਦਾ ਪ੍ਰਿੰਸੀਪਲ ਸੁਖਵੀਰ ਸਿੰਘ ਉਹ ਕਹਿੰਦੇ ਗੁਰੂ ਸਾਹਿਬ ਦੇ ਪਵਿੱਤਰ ਮੁਖ ਚੋਂ ਮੈਨੂੰ ਕੀ ਦਿਖ ਰਿਹਾ ਮੈਂ ਸਿਰਫ 5 ਮਿੰਟ ਹੀ ਹੋਰ ਰਹਿ ਰਿਹਾ ਕਹਿੰਦੇ ਜੇ ਸੁਣ ਤੂੰ ਹਮਕੋ ਪਿਆਰੇ ਮੇਰੇ ਪੁੱਤ ਤੂੰ ਮੈਨੂੰ ਬਹੁਤ ਪਿਆਰਾ ਤਾਂ ਕਨਾਸ ਤੂੰ ਤਰ ਪਾਲੇ ਜੇ ਤੂੰ ਬੜਾ ਸਿਰ ਰੰਗੇ ਲਾ ਕੇ ਤਾਂ ਕਰਨਾਸ ਮੁਰੇ ਸੀ ਪਾਣੀ ਸਾਧੂ ਨੇ ਦੋ ਸਿਆਗਾ ਜਿਹੜੇ ਲਾ ਲਿਆ ਉਹ ਅਜ਼ੀਜ਼ ਕੀ ਦਿੱਤੀ ਸੁਣੋ ਦੁਨੀਆਂ ਦੇ ਇਤਿਹਾਸ ਦੀ ਇੱਕੋ ਇੱਕ ਅਜ਼ੀਜ਼ ਹੈ ਜੋ ਗੁਰੂ ਗੋਬਿੰਦ ਸਿੰਘ ਆਪਣੇ ਪੁੱਤਰ ਨੂੰ ਦੇ ਗਿਆ ਕਹਿੰਦੇ ਉੱਠੋ ਮੇਰੇ ਲਾਲਿਓ ਲਾਲੀ ਪੁਰਨਾਓ ਮੇਰੀ ਇਹ ਅਜ਼ੀਜ਼ ਹੈ ਨਾ ਵਾਪਸ ਲਿਆ ਸਾਡੇ ਸੀਨੇ ਆਪਣੇ ਵਿੱਚ ਸੋਸਰ ਗੋਰੀ ਸਿੱਧਾ ਸੱਚਨ ਪੁੱਛ ਨਾ ਅਟਵਾ ਕੇ ਦੋ ਸੱਚਨ ਜਾਈ ਕੀ ਕਰਨਾ ਕਰ ਪਹਿਲਾ ਮੱਥਾ ਟੇਕਣਾ ਗੁਰੂ ਨਾਨਕ ਦੇ ਅੱਗੇ ਜਿਸ ਦੇ ਸਿੱਖੀ ਬਾਤ ਨੂੰ ਸਾਡੇ ਐਸੇ ਲੱਗੇ ਸਤਿਗੁਰੂ ਨਾਨਕ ਦੇਵ ਨੇ ਹਰ ਕਰਮ ਕਮਾਇਆ ਮੇਰੇ ਸਿਰ ਤੇ ਉਹ ਹੁੰਦਾ ਹੈ ਹਰਦਮ ਸਾਇਆ ਐਸੀ ਚਾੜੀ ਉਸ ਦੇ ਮੈਨੂੰ ਨਾਮ ਕੁਮਾਰੀ ਸ਼ੀਸ਼ ਕਟਾਉਣ ਨਾਲ ਵੀ ਨਾ ਜਾਊਗਾ ਦੂਜਾ ਮੱਥਾ ਟੇਕਣਾ ਗੁਰਮੰਤ ਤਾਈ ਅਮਰਦਾਸ ਤੋਂ ਪੁੱਛ ਕੇ ਰਾਮਦਾਸ ਤੇ ਆਈ ਫਿਰ ਕੀ ਕਰਨਾ ਸ੍ਰੀ ਗੁਰੂ ਅਰਜਨ ਦੇਵ ਨੇ ਪਰਦਾਦਾ ਮਿਲੇ ਲੈ ਕੇ ਤੁਰਿਆ ਕੱਟੀਆਂ ਦੇ ਸਲੇਟ ਪਵਾਈ ਉਸਨੇ ਨਾ ਛੀ ਲਿਆ ਵੀ ਸਾਨੂੰ ਫਿਰ ਕੀ ਕਰਨਾ
फिर मेरी दीदी वाले दर्शन पोना नानक दे करियो उसने नवी दीप चलाई पहली बारी उसने तलवार उठाई फिर कहा सत्र में थे अपने पाछर दर्शन करके फिर दबा दब दौड़ के दाते पर जाना करते पर साथ फिर के इतनी प्यार ना मैं सर के जावा दुर्देव पासा भजन करते बाद तेरा काल पुत्र जी को तेरा काल पुत्र जी कहना कहना पुत्र काल नू मेरे उस सब लो हर साढ़े सीख ने तो तार करूं है तो यह जब जो अल चंदोर की दसानी जन खत्म हुई सब यह दे शहीद हो गए सब की सलाह बातें मरूं तब को दे चंदोर चले आ माची वाला होने हुए आलू की होने हुए टाइम थोड़ा मैं संकेत करा भाई साहब भाई जा क्या श्री गुरु ग्रंथ साहब का पवित्र सुनी जाता जाए प्रकाश किया गया पहला चलिए उनकी मर्यादा अनुसार गुरु गोबिंद सिंह साहब सच्चे पातशाह ने पांच पैसे के डाले रख के मथा दे के प्रतिमा की फिर देखो की क्या तमाम जिंदगी गुरु गोबिंद सिंह सिंह को डुबली बेनती करते बेनती ਸਭ ਸਿੰਘਰ ਕੋ ਕਹਿਆ ਗੁਰੂ ਮਾਨਿਓ ਕਰ ਇਸ ਗੁਰੂ ਗ੍ਰੰਥ ਤੇ ਸਾਨੂੰ ਗੱਲ ਆ ਗਏ ਖਾਲਸਾ ਦੀ ਜੇ ਕਾਲੀ ਦੀ ਸਮਾਧਾਨ ਹੀ ਸਮਾਪਤ ਕਰ ਦਿੱਤੀ ਅੱਜ ਸਾਡੇ ਕੋਲ ਇੱਡਾ ਵੱਡਾ ਗਿਆਨਾ ਦੁਨੀਆ ਦਾ ਸਰਵੋਤਮ ਧਰਮ ਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਧਾਰੀ ਨੂੰ ਆਖਦੇ ਲੋਕ ਬਾਬਾ ਮਰ ਜਾਵੇ ਤੇ ਨਵਾਂ ਬਣਾ ਦੇ ਨੇ ਉਹ ਲੱਖਾਂ ਬਾਬਿਆਂ ਦੇ ਜਹਾਂ ਦਿੱਤੇ ਸਾਡਾ ਇੱਕੋ ਹੀ ਗੁਰੂ ਗ੍ਰੰਥ ਬਾਬਾ ਸਾਡੇ ਬੜੇ ਚੰਗੇ ਕਰਮਿਆਂ ਸਾਡੇ ਕੋਲ ਗੁਰੂ ਗ੍ਰੰਥ ਅਰੇ ਬੋਲਦਾ ਇਸ ਗੁਰੂ ਨੂੰ ਬਲਵਣ ਵਾਲਾ ਹੋਵੇ ਬਖਸ਼ਿਸ਼ਾਂ ਕਰਦੇ ਆ ਇੰਨੀਆਂ ਬੇਨਤੀਆਂ ਸਰਕਾਰ ਕਰਦੀਆਂ ਜੇ ਕੋਈ ਭੁੱਲ ਜੋ ਕਮੀ ਹੋਵੇ ਤੇ ਮਾਫ਼ ਕਰਨੀ ਅਸੀਸ ਦੇਣੀ ਜਿੰਨੇ ਸਵਾਲ ਬਾਕੀ ਬਚੇ ਆ ਗੁਰੂ ਦੀ ਗੱਲ ਕਰਦੇ ਆ ਜਿਹਦਾ ਧਿਆਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ